ਆਪਣੀ ਸੀ। ਉਹ ਯਾਰ ਕਿੱਥੇ ਰਹਿ ਗਏ? ਇਹਨਾਂ ਨੂੰ ਤਾਂ ਸਾਡੇ ਤੋਂ ਪਹਿਲਾਂ ਆ ਜਾਣਾ ਚਾਹੀਦਾ ਸੀ। ਇਹ ਤਾਂ ਬਰਾਤ ਵੀ ਲੇਟ ਲੈ ਕੇ ਆਏ ਸੀ, ਬਾਲੇ ਸਲੋ ਬੰਦੇ ਨੇ। ਐਸਟੀਡੀ ਤੇ ਫੋਨ ਕਰਕੇ ਪੁੱਛ ਲਓ, ਜੇ ਟਾਈਮ ਲਾਉਣਗੇ ਮੈਂ ਆ ਕੱਪੜੇ ਬਦਲਿਆਵਾਂ। ਉਹ ਜੇ ਤੂੰ ਕੱਪੜੇ ਬਦਲ ਲੇਗੀ ਤਾਂ ਫਿਰ ਤੈਨੂੰ ਕਿਵੇਂ ਬਦਲੂੰਗਾ? ਮਾਣੀ ਨੇ ਵੀ ਇਹੋ ਹੀ ਕੱਪੜੇ ਪਾਏ ਹੋਏ ਨੇ, ਇਸੇ ਕਰਕੇ ਤਾਂ ਤੈਨੂੰ ਨਹੀਂ ਬਦਲਣ ਦਿੱਤੇ। ਹਾਏ ਮੇਰੇ ਡੈਡੀ! ਜਿੱਤੀ? ਹਾਂਜੀ ਡੈਡੀ ਜੀ, ਮੈਂ ਤੈਨੂੰ ਦੇਖਿਆ ਹੀ ਨਹੀਂ। ਪਰ ਮੈਂ ਤੈਨੂੰ ਦੇਖ ਲਿਆ ਸੀ। ਆ ਮੁੰਡਾ, ਉਹ ਭਾਬੀ ਵੀਰੇ ਹੋਰੀ ਵੇਟ ਕਰਦੇ ਹੁਣੇ, ਆ ਜਾਓ ਮੱਥਾ ਟੇਕ ਕੇ ਆਈਏ। ਪਾਜੀ ਤੁਸੀਂ ਚੱਲੋ, ਮੈਂ ਆਉਣੀ ਆ। ਪਾਜੀ, ਪਰ ਵਿਆਹ ਤੋਂ ਪਹਿਲਾਂ ਕਹਿੰਦੇ ਸੀ ਪ੍ਰਾਹੁਣਾ ਇਕੱਲਾ ਇਕੱਲਾ ਪੁੱਤ ਹੈ। ਇਹ ਪਾਜੀ ਕਿਹੜੇ ਆ? ਪਾਪਾ ਜੀ, ਇਹ ਵੀਰ ਜੀ ਨਾ ਸਾਡੇ ਪਿੰਡੋਂ ਹੀ ਨੇ, ਤੇ ਅਸੀਂ ਮੱਥਾ ਟੇਕਣਾ ਸੀ, ਫਿਰ ਅਸੀਂ ਲੇਟ ਹੋ ਜਾਵਾਂਗੇ, ਅਸੀਂ ਜਾਂਦੇ ਆ। ਆ ਬੇਟੇ ਗੱਲ ਸੁਣ, ਜੇ ਤੂੰ ਮੱਥਾ ਟੇਕਣ ਚੱਲੀ ਹੈ ਤੇ ਮੈਂ ਵੀ ਮੱਥਾ ਟੇਕ ਲੈਣਾ। ਉਹ ਭਾਬੀ, ਮਾਪਿਆਂ ਤੋਂ ਵੱਡਾ ਕਿਹੜਾ ਰੱਬ ਹੁੰਦਾ? ਨਾਲੇ ਜਿਹਨੂੰ ਪਿਓ ਮਿਲ ਗਿਆ ਉਹਨੂੰ ਰੱਬ ਮਿਲ ਗਿਆ। ਤੁਸੀਂ ਤੁਸੀਂ ਅੰਕਲ ਜੀ ਮਾਰੋ ਗੱਲਾਂ ਗੁੱਲਾਂ, ਅਸੀਂ ਅਸੀਂ ਅੰਦਰ ਵੇਟ ਕਰ ਲੈਂਦੇ। ਆ ਗੱਲਾਂ ਕਾਹਨੂੰ ਮਾਰਨੀਆਂ? ਸਾਡਾ ਕਿੱਟੀ ਛੱਡ ਤਿਆਰ ਪਿਆ ਸੁਨਿਆਰੇ ਕੋਲ, ਮੈਂ ਤੇ ਜਿੱਤੀ ਜਾ ਕੇ ਉਹ ਲਿਆਉਣੇ ਆ, ਤੂੰ ਤਦ ਤੱਕ ਲੰਗਰ ਛਕ। ਠੀਕ ਹੈ ਠੀਕ ਹੈ, ਚੱਲ ਬੜੇ, ਚੱਲ ਚੱਲ ਚਲੋ ਚਲੀਏ। ਤੂੰ ਤਾਂ ਕਿੱਟੀ ਸੈੱਟ ਕਰਾ ਲਿਆ, ਮੇਰਾ ਮਾਮਲਾ ਕੌਣ ਸੈੱਟ ਕਰੂਗਾ? ਜਲਦੀ ਅਜੇ ਬੇਬੇ, ਆਪਾਂ ਕੀ ਲੇਟ ਹੋ ਗਏ ਆ? ਉਹ ਦੀਦਾ ਢਿੱਲੇ ਵਾਲਾ